ਇਹਨਾਂ ਡਰਿੰਕ ਦੇ ਵਿੱਚ ਇਹਨਾਂ ਦੇ ਆਫਰ ਨਿਕਲਦੇ ਹੁੰਦੇ ਆ। ਸੋ ਲਓ ਵੀ ਮਿੱਤਰੋ, ਇੱਥੇ ਆਪਣੇ 60 ਡਾਲਰ ਰਹਿ ਗਏ ਆ। $5 ਨਿਕਲਿਆ। $100 ਤੁਸੀਂ ਸੋਚ ਰਹੇ ਹੋਗੇ ਕਿ ਖਰੇ ਨੂੰ ਤਨਖਾਹ ਮਿਲੀ ਹੈ $100। ਨਹੀਂ ਨਹੀਂ ਨਹੀਂ, $100 ਅੱਜ ਆਪਾਂ ਖਰਚ ਕੇ ਆਉਣਾ ਆ ਅਤੇ ਆਪਾਂ ਕਰਨੀ ਆ ਜੀ $100 ਦੀ ਸ਼ੋਪਿੰਗ। ਦੇਖਦੇ ਹਾਂ ਕਿ $100 ਦੇ ਵਿੱਚ ਆਪਾਂ ਨੂੰ ਕੀ ਮਿਲੇਗਾ ਕੈਨੇਡੀਅਨ ਮਾਲ ਦੇ ਵਿੱਚ। ਤੁਹਾਨੂੰ ਵੀ ਆਈਡੀਆ ਹੋ ਜੂਗਾ ਕਿ ਇੱਥੇ ਕਿੰਨਾ ਕੁ ਜ਼ਿਆਦਾ ਐਕਸਪੈਂਸਿਵ ਹੈਗਾ ਆ ਅਤੇ $100 ਦੇ ਵਿੱਚ ਕਿੰਨਾ ਕੁਝ ਆ ਸਕਦਾ ਆ। ਘਰੋਂ ਨਿਕਲਦੇ ਹਾਂ, ਬੌਨ ਮਿਲਸ ਚੱਲਦੇ ਹਾਂ ਆਪਾਂ ਅਤੇ ਉੱਥੇ ਜਾ ਕੇ ਦੇਖਦੇ ਹਾਂ ਕੀ ਚੀਜ਼ਾਂ ਮਿਲਦੀਆਂ ਆਪਾਂ ਨੂੰ। ਹੁਣ ਯਾਰ ਗੱਲ ਇਹ ਆ ਕਿ $100 ਜਿਹੜਾ ਆਪਾਂ ਲਾਉਣਾ ਆ, ਲਾਉਣ ਨੂੰ ਤਾਂ ਆਪਾਂ ਜ਼ਿਆਦਾ ਵੀ ਲਾ ਲਈ ਕੋਈ ਗੱਲ ਨਹੀਂ, ਪਰ ਇੱਕ ਰਫ ਜਿਹਾ ਆਈਡੀਆ ਹੋ ਜਾਂਦਾ ਕਿ 100 'ਚ ਕੀ ਆ ਸਕਦਾ। ਅਤੇ ਤੁਸੀਂ ਕਹੋਗੇ ਕਿ ਬਈ ਜੇ ਬ੍ਰਾਂਡਡ ਲਓਗੇ ਕੁਝ ਆਊਗਾ ਨਹੀਂ, ਨਹੀਂ ਆਊਗਾ ਯੇ ਵੋ, ਹੈ ਨਾ। ਪਰ ਇੱਥੇ ਨਾ ਕਾਫੀ ਜ਼ਿਆਦਾ ਬ੍ਰਾਂਡਸ ਹੁੰਦੇ ਜਿਹੜੇ ਕਿ ਸਸਤੇ ਹੁੰਦੇ ਆ, H&M ਹੋ ਗਿਆ, ਓਲਡ ਨੇਵੀ ਹੋ ਗਿਆ। ਜੋਰਡਨ ਜੂਰਡਨ ਨਹੀਂ ਜਾਵਾਂਗੇ ਕਿਉਂਕਿ ਜੋਰਡਨ ਦੇ ਤੁਹਾਨੂੰ ਪਤਾ ਇਕੱਲੇ ਸ਼ੂਜ਼ ਹੀ ਜਿਹੜੇ ਆ ਉਹ $180-$190 ਦੇ $150 ਤੱਕ ਦੇ ਹੁੰਦੇ ਆ। $100 ਦੇ ਵਿੱਚ ਕੀ ਆ ਸਕਦਾ ਬਾਬੇ, ਆਪਾਂ ਇਹੀ ਚੀਜ਼ ਅੱਜ ਦੇਖਣੀ ਹੈ। ਸੋ ਬਾਬੇ, ਉਹ ਪਾਰਕਿੰਗ 'ਚ ਆਪਾਂ ਪਹੁੰਚ ਗਏ, ਗੱਡੀ ਲਾਤੀ ਆ, ਹੁਣ ਆਪਾਂ ਇੱਥੋਂ ਐਂਟਰੀ ਕਰਾਂਗੇ। ਵਿਕਟੋਰੀਆ ਸੀਕਰੇਟ ਦੇ ਨਾਲ ਹੈਗਾ H&M। ਸੋ ਆਪਾਂ ਨੂੰ ਆਹ ਆਈ ਹੈ ਜੀ ਪਸੰਦ, ਦੇਖੋ। ਲਾਈਕ ਮੈਨੂੰ ਲੱਗਦਾ ਤੁਹਾਨੂੰ ਵੀ ਵਧੀਆ ਲੱਗੀ ਹੋਗੀ, ਬਾਕੀ ਘਰੇ ਜਾ ਕੇ ਤੁਹਾਨੂੰ ਪਾ ਕੇ ਦਿਖਾਉਣੇ ਆ। ਉਹ ਇਹ ਹੈਗੀ ਹੈ ਜੀ $70 ਦੀ, ਇਹ ਮੈਂ ਵੈਸੇ ਲੈ ਰਿਹਾ, ਪਰ ਆਪਣੇ ਜਿਹੜੀ $100 ਵਾਲੀ ਵੀਡੀਓਜ਼ ਦੇ ਵਿੱਚ, ਲਾਈਕ $100 'ਚ ਕਵਰ ਨਹੀਂ ਆਪਾਂ ਇਹਨੂੰ ਕਰਾਂਗੇ ਕਿਉਂਕਿ ਨਹੀਂ, ਵਰਨਾ ਇਹ ਦੋ ਚੀਜ਼ਾਂ ਹੀ ਆਉਣਗੀਆਂ। ਪਰ ਇਹ ਤੁਸੀਂ ਦੇਖ ਲਓ $70 ਦੀ ਕਿੱਡੀ ਘੈਂਟ ਆ। ਸੋ ਇਹ ਵੀ ਆਪਾਂ ਬਾਏ ਕਰ ਰਹੇ ਹਾਂ, ਪਰ $100 ਦੇ ਵਿੱਚ ਇਹ ਕਵਰ ਨਹੀਂ ਕਰਾਂਗੇ। ਸੋ ਲਓ ਵੀ ਮਿੱਤਰੋ, ਇੱਥੇ ਆਪਣੇ $60 ਰਹਿ ਗਏ ਆ ਅਤੇ $40 ਆਪਣੇ ਲੱਗ ਗਏ ਆ। ਐਂਡ ਹੁਣ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਓਲਡ ਨੇਵੀ, ਉੱਥੇ ਵੀ ਸਮਾਨ ਬੜਾ ਵਧੀਆ ਹੁੰਦਾ, ਉੱਥੇ ਜਾ ਕੇ ਦੇਖਦੇ ਹਾਂ ਕੀ ਮਿਲਦਾ ਆ। ਦੇਖੋ ਇੱਥੋਂ ਤੁਸੀਂ ਫੋਟੋਆਂ ਕਰਵਾ ਸਕਦੇ ਹੋ ਜੇ ਕਿਸੇ ਨੇ ਕੋਈ ਕਰਵਾਉਣੀ ਆ। ਇੱਧਰ ਖਾਣ ਪੀਣ ਨੂੰ ਵੀ ਕੁਝ ਹੈਗਾ, ਅੱਗੇ ਫੂਡ ਕੋਰਟ ਆਏਗਾ, ਫੂਡ ਕੋਰਟ ਤੋਂ ਬਾਅਦ ਆਪਾਂ ਜਾਣਾ ਆ ਬਾਈ ਜੀ ਓਲਡ ਨੇਵੀ ਬ੍ਰਾਂਡ, ਠੀਕ ਆ। ਇੱਥੇ ਵੀ ਖਾਣ ਪੀਣ ਵਾਲੇ ਆ, ਦੇਖੋ ਬ੍ਰਾਂਡ ਜੇ ਹੈਗੇ ਆ, ਚੋਕਲੇਟ ਚੂਕਲੇਟ ਜੇ ਅਤੇ ਹੋਰ ਲਟਰਮ ਪਟਰਮ, ਕਾਫੀ ਮਤਲਬ ਘੈਂਟ ਮਾਲ ਆ। ਮੈਂ ਤਾਂ ਸੋਚਿਆ ਹੀ ਨਹੀਂ ਸੀ ਇੰਨਾ ਕਰਾਊਡ ਹੋਏਗਾ ਜਿੰਨਾ ਕਰਾਊਡ ਅੱਜ ਇੱਥੇ ਹੈਗਾ ਆ। ਫੂਡ ਕੋਰਟ ਦੇ ਵਿੱਚ ਦੇਖੋ ਕਿੱਡੀਆਂ ਲਾਈਕ ਲੰਬੀਆਂ ਲੰਬੀਆਂ ਲਾਈਨਸ ਲੱਗੀਆਂ ਹੋਈਆਂ ਯਾਰ। ਮੈਂ ਕਿਹਾ ਮਤਲਬ ਇੱਥੋਂ ਖਾਣ ਦਾ ਕੋਈ ਫਾਇਦਾ ਨਹੀਂ, ਟਾਈਮ ਹੀ ਬਹੁਤ ਲੱਗਣਾ ਬਾਬੇ, ਆਪਾਂ ਤਾਂ ਬਾਹਰੋਂ ਘਰੋਂ ਰੋਟੀ ਪਾਣੀ ਖਾ ਕੇ ਆਏ ਸੀ। ਸੋ ਜੀਨਸ ਇਹਨਾਂ ਦੀਆਂ ਬਹੁਤ ਵਧੀਆ ਲੱਗ ਰਹੀਆਂ ਮੈਨੂੰ, ਜਿੱਦਾਂ ਕਿ $40, $44, $45 ਦੀਆਂ ਹੈਗੀਆਂ, ਬੂਟ ਕੱਟ ਸਟਰੇਟ ਅਤੇ ਹੋਰ ਲਟਰਮ ਪਟਰਮ। ਪਰ ਆਪਾਂ ਜਿਹੜੀਆਂ ਸਟਰੇਟ ਹੀ ਮੈਂ ਜ਼ਿਆਦਾ ਪ੍ਰੈਫਰ ਕਰਦਾ, ਬੂਟ ਕੱਟ ਦਾ ਵੀ ਜ਼ਮਾਨਾ ਜੇ ਹੁਣ ਨਿਕਲਦਾ ਜਾਂਦਾ ਆ, ਸੋ ਸਟਰੇਟ ਹੀ ਟਰਾਈ ਕਰਦੇ ਹਾਂ ਆਪਾਂ, ਹੈ ਨਾ। ਓਲਡ ਨੇਵੀ 'ਚ ਬਾਬੇ ਆਪਾਂ ਨੂੰ ਕੋਈ ਨਹੀਂ ਪਸੰਦ ਆਇਆ, ਜਾਂ ਤਾਂ ਮੈਨੂੰ ਲੱਗਦਾ ਓਲਡ ਨੇਵੀ ਕਾਫੀ ਓਲਡ ਹੋ ਗਿਆ ਅਤੇ ਜਾਂ ਆਪਾਂ ਕਾਫੀ ਓਲਡ ਹੋ ਗਏ ਹਾਂ, ਮਤਲਬ ਕਿ ਇਹਨਾਂ ਦਾ ਕੁਝ ਖਾਸ ਲੱਗਿਆ ਨਹੀਂ ਮੈਨੂੰ। ਉਹੀ ਸਾਰਾ ਪੁਰਾਣਾ ਸਟਾਫ ਸੀ, ਕੋਈ ਨਵਾਂ ਨਹੀਂ ਆਇਆ। ਪੁਰਾਣੇ ਤੋਂ ਥੋੜ੍ਹੀ ਬਹੁਤ ਔਫ ਲੱਗੀ ਹੋਈ ਆ, ਬਟ ਨਵਾਂ ਸਟਾਫ ਸੀ ਜਿਹੜਾ ਉਹਦੇ 'ਤੇ ਨਾ ਹੀ ਤਾਂ ਔਫ ਸੀ ਅਤੇ ਨਾ ਹੀ ਕੋਈ ਬਾਹਲਾ ਵਧੀਆ ਸੀ। ਓਕੇ, ਸੋ ਇੱਕ ਆਪਾਂ ਨੂੰ ਦੇਖੋ ਜੇ ਆਹ ਪਸੰਦ ਆਇਆ, ਥੱਲੇ ਆਪਾਂ ਸ਼ਰਟ ਸ਼ੂਟ ਪਾ ਕੇ ਲਈ ਘੈਂਟ ਬਣਾ ਸਕਦੇ ਹਾਂ ਇਹਨੂੰ। ਐਂਡ ਇਹ ਜਸਟ $18 ਦਾ ਆ, ਸੋ ਇੱਕ ਹੀ ਲੈ ਲੈਂਦੇ ਆਪਾਂ। ਡਾਲਰ ਹੈਗੇ 20 ਅਤੇ ਆਪਾਂ ਨੂੰ ਆਹ ਮਿਲ ਗਈਆਂ ਨੇ, $6 ਦੀਆਂ ਦੋ, ਅਤੇ ਪੂਰੇ ਹੋ ਜਾਣਗੇ $15 ਰਹਿ ਜਾਣਗੇ, 5 ਉਹਨਾਂ ਦਾ ਕੁਝ ਖਾ ਲਾਂਗੇ ਬਾਹਰ ਜਾ ਕੇ। ਐਂਡ ਟਰਾਈ ਤੁਹਾਨੂੰ ਘਰੇ ਜਾ ਕੇ ਕਰਕੇ ਦਿਖਾਉਣੇ, ਕਿਉਂਕਿ ਹੁਣ ਪੱਗ ਬੰਨੀ ਆ ਅਤੇ ਫਿਰ ਔਖਾ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ। ਚਲੋ, $100 ਆਪਣੇ ਹੋ ਗਿਆ ਕੰਪਲੀਟ, ਐਂਡ ਘਰੇ ਜਾ ਕੇ ਤੁਹਾਨੂੰ ਦਿਖਾਉਣੇ ਆ ਕਿ ਕੀ ਆਪਾਂ ਲਿਆ, ਲਾਈਕ ਉਹਦੇ ਨਾਲ ਡਰੈਸਿੰਗ ਵਗੈਰਾ ਪਾ ਕੇ ਸਾਰਾ ਕੁਝ ਦੇਖਾਂਗੇ। ਪਰ ਉਸ ਤੋਂ ਪਹਿਲਾਂ ਮੈਨੂੰ ਲੱਗ ਗਈ ਭੁੱਖ, ਭੁੱਖ ਆਪਾਂ ਨੂੰ ਹਮੇਸ਼ਾ ਲੱਗ ਜਾਂਦੀ ਆ ਜਿੱਦਾਂ ਕਿ ਇੰਸਟਾਗ੍ਰਾਮ 'ਤੇ ਵੀ ਤੁਸੀਂ ਵੀਡੀਓਜ਼ ਦੇਖਦੇ ਹੋਗੇ। ਐਂਡ ਹੁਣ ਆਪਾਂ ਇੱਥੋਂ ਯੋਗਟ ਲੈਣ ਲੱਗੇ ਹਾਂ, ਫਰੋਜ਼ਨ ਯੋਗਟ, ਬੜਾ ਘੈਂਟ ਹੁੰਦਾ, ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਇਹ ਲਿਆ ਜੀ ਆਪਾਂ ਚੈਰੀ, ਐਂਡ ਖਾ ਕੇ ਦੇਖਦੇ ਹਾਂ ਕਿੱਦਾਂ ਦਾ ਹੋਊਗਾ, ਦੇਖਣ 'ਚ ਤਾਂ ਵਧੀਆ ਲੱਗ ਰਿਹਾ, ਬਸ ਜ਼ਿਆਦਾ ਮਿੱਠਾ ਨਾ ਹੋਵੇ।
ਇੱਥੇ 7 ਵਜ ਗਏ ਆ ਦੇਖ ਲਓ ਹਨੇਰਾ ਹੋ ਗਿਆ ਕਾਫੀ ਪਰ ਇੱਧਰ ਬਹੁਤ ਜ਼ਿਆਦਾ ਵਧੀਆ ਲਾਈਕ ਨਜ਼ਾਰਾ ਆ ਬੱਦਲਾਂ ਦਾ ਐਂਡ ਅਸਮਾਨ ਬਹੁਤ ਜ਼ਿਆਦਾ ਸਾਫ ਲਾਈਕ ਇੱਥੇ ਹੁੰਦਾ ਆ ਅੰਦਰ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਗਰਮੀ ਕਰ ਰੱਖੀ ਸੀ ਮੈਨੂੰ ਗਰਮੀ ਲੱਗ ਰਹੀ ਸੀ ਮੈਂ ਫਿਰ ਠੰਡਾ ਲੈ ਲਿਆ ਐਂਡ ਹੁਣ ਬਾਹਰ ਆਇਆ ਅਤੇ ਬਾਹਰ ਆ ਕੇ ਠੰਡ ਲੱਗਣ ਲੱਗ ਗਈ ਹੁਣ ਰਾਤ ਨੂੰ ਦੇਖਦੇ ਹਾਂ ਕੀ ਖਾਂਦੇ ਹਾਂ ਸਵੇਰੇ ਕੰਮ 'ਤੇ ਵੀ ਜਾਣਾ ਹੈ ਕੁਝ ਬਣਾਉਣਾ ਵੀ ਪੈਣਾ ਆ ਅਤੇ ਭਿੰਡੀਆਂ ਬਣਾ ਲਈਏ ਚਲੋ ਫਿਰ ਤੁਸੀਂ ਇੱਕ ਚੀਜ਼ ਦੱਸਣੀ ਹੈ ਆਪਾਂ ਨੂੰ ਕਿ ਆਪਾਂ ਫੂਡ ਵਲੋਗਿੰਗ ਸਟਾਰਟ ਕਰੀਏ ਯੂਟਿਊਬ 'ਤੇ ਜਾਂ ਨਹੀਂ ਕਰੀਏ ਕਿਉਂਕਿ ਇੰਸਟਾਗ੍ਰਾਮ ਐਂਡ ਟਿਕਟੋਕ 'ਤੇ ਆਪਣੀ ਚੱਲ ਰਹੀ ਹੈ ਜਿਹੜੇ ਇੰਡੀਆ ਵਾਲੇ ਉਹਨਾਂ ਦਾ ਟਿਕਟੋਕ ਚੱਲਦੀ ਨਹੀਂ ਸੋ ਤੁਸੀਂ ਇੰਸਟਾਗ੍ਰਾਮ 'ਤੇ ਦੇਖ ਸਕਦੇ ਹੋ ਕਾਫੀ ਜ਼ਿਆਦਾ ਫੂਡ ਵਲੋਗ ਆਪਾਂ ਬਣਾਏ ਐਂਡ ਇਹ ਆਪਾਂ ਹੁਣ ਸਟਾਰਟ ਕਰੀਏ ਯੂਟਿਊਬ 'ਤੇ ਜਾਂ ਨਹੀਂ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ ਐਂਡ ਕਰ ਜਾ ਕੇ ਤਾਂ ਕੱਪੜੇ ਵਗੈਰਾ ਸਾਰੇ ਆਪਾਂ ਇਨ ਡਿਟੇਲ ਦਿਖਾਉਂਦੇ ਹਾਂ ਮੈਂ ਕੜੀ 'ਚੋਂ ਆਪਾਂ ਲਿਆ ਜੀ ਜੂਨੀਅਰ ਚਿਕਨ ਨਾਲ ਲਿਆ ਫਰਾਈਜ਼ ਅਤੇ ਨਾਲ ਲਈ ਆਪਾਂ ਡਰਿੰਕ ਅਤੇ ਇੱਥੇ ਨਾ ਡਰਿੰਕ ਦੇ ਵਿੱਚ ਇਹਨਾਂ ਦੇ ਔਫਰ ਨਿਕਲਦੇ ਹੁੰਦੇ ਆ ਅਤੇ ਆਪਾਂ ਦੇਖਦੇ ਹਾਂ ਕਿ ਆਪਣਾ ਕੀ ਨਿਕਲਦਾ ਆ ਸੋ ਇਹ ਤਾਂ ਇਹ ਖਾਲੀ ਨਿਕਲਾ ਆ ਖਾਲੀ ਹੈ ਕਿ ਮੇਲਾ ਦੇ ਥੱਲੇ ਕੁਝ ਹੋਊਗਾ ਓਕੇ ਲੈਟਸ ਟਰਾਈ ਅਗੇਨ ਬੇਬੀ ਬੇ ਆਫ ਫੰਡੇ ਇਹ ਕੀ ਆ ਬਈ ਬੇ ਆਫ ਫੰਡੇ ਵਨੇਲਾ ਪ੍ਰਪੇਅਰਡ ਕਾਰਡ ਹੈ ਡੋਲਰ ਪੰਜ ਹਜ਼ਾਰ ਡੋਲਰ ਨਿਕਲਿਆ ਪਤਾ ਨਹੀਂ ਯਾਰ ਜੇ ਕਿਸੇ ਨੂੰ ਪਤਾ ਹੋਵੇ ਮੈਨੂੰ ਦੱਸਿਓ ਜ਼ਰੂਰ ਕਿ ਆਹ ਆਪਣਾ ਨਿਕਲਿਆ ਦੇਖ ਲਓ ਐਂਡ ਸੋ ਪਤਾ ਨਹੀਂ ਹੈ ਮੈਨੂੰ ਐਂਡ ਇਹਨੂੰ ਮੈਂ ਕਰਿਆ ਗਿਆ ਸਰਚ ਕਰਦਾ ਅਤੇ ਦੇਖਦੇ ਹਾਂ ਕਿ ਕੀ ਨਿਕਲਿਆ ਰੂਲਸ ਵਗੈਰਾ ਪਤਾ ਨਹੀਂ ਕੀ ਹੈ ਅਤੇ ਕੀ ਸਿਸਟਮ ਆ $100 ਦੇ ਵਿੱਚ ਆਪਣੇ ਕੋਲ ਕਾਫੀ ਚੀਜ਼ਾਂ ਆ ਗਈਆਂ ਜੇ ਆਪਾਂ ਰੀਜ਼ਨੇਬਲ ਤਰੀਕੇ ਨਾਲ ਸ਼ੋਪਿੰਗ ਕਰੀਏ ਇੱਕ ਆਹ ਆਪਾਂ ਜੀਨਸ ਲਈ ਆ ਠੀਕ ਆ ਇਹ ਆਪਾਂ ਸਾਰੀਆਂ ਤੁਹਾਨੂੰ ਦਿਖਾਉਣੇ ਆ ਇੱਕ ਆਹ ਆਪਾਂ ਲਾਈਕ ਸਵੈਟਰ ਟਾਈਪ ਜਿਹਦਾ ਸ਼ਰਟ ਦੇ ਉੱਪਰ ਪਾ ਸਕਦੇ ਹਾਂ ਦੋ ਆਪਾਂ $6-7 ਡੋਲਰ ਵਾਲੀਆਂ ਟੀ ਸ਼ਰਟਸ ਲਈਆਂ ਨੇ ਇੱਕ ਆਹ ਆ ਇਹਦੇ ਵਿੱਚ ਐਂਡ ਦੂਸਰੀ ਹੈਗੀ ਆਹ ਦੇਖੋ ਐ ਘੈਂਟ ਨਾ ਅਤੇ ਆਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਸੀ ਕਲਰ ਵੀ ਐਂਡ ਡਿਜ਼ਾਈਨ ਵੀ ਸੋ ਆਪਾਂ ਤੁਹਾਨੂੰ ਸਾਰੀਆਂ ਵਾਰੋ ਵਾਰੀ ਪਾ ਕੇ ਦਿਖਾਉਣੀ ਠੀਕ ਤੁਸੀਂ ਦੇਖ ਲਿਆ ਹੋਏਗਾ ਮੈਂ ਟੋਪੀ ਵਗੈਰਾ ਪਾ ਲਈ ਆ ਅੰਦਰ ਨਾ ਠੰਡ ਕਾਫੀ ਬਣ ਗਈ ਸੀ ਪੱਗ ਦੇ ਉੱਤੋਂ ਵੈਸੇ ਵੀ ਨਹੀਂ ਸਾਰੀਆਂ ਚੀਜ਼ਾਂ ਪਾਈਆਂ ਜਾਣੀਆਂ ਕਿਉਂਕਿ ਟੀ ਸ਼ਰਟ ਤੁਹਾਨੂੰ ਪਤਾ ਹੈ ਨਾ ਪੱਗ ਦੇ ਉੱਤੋਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਆ ਅਤੇ ਇਹ ਆਪਣੀ ਹੈਗੀ ਹੈ ਜੀ ਜੀਨਸ ਇਹਨੂੰ ਵੀ ਪਾ ਕੇ ਮੈਂ ਸੋਚਿਆ ਕਿ ਦਿਖਾਵਾਂ ਪਰ ਫਿਰ ਥੱਲੇ ਇੱਦਾਂ ਕੈਮਰਾ ਸੈੱਟ ਕਰਨਾ ਪੈਣਾ ਹੋਰ ਲੱਲੇ ਭੁੱਪੇ ਸਾਰਾ ਕੁਝ ਤੁਸੀਂ ਇੱਦਾਂ ਹੀ ਦੇਖ ਲਓ ਯਾਰ ਮੈਨੂੰ ਉਮੀਦ ਆ ਕਿ ਤੁਹਾਨੂੰ ਪਸੰਦ ਆਏਗੀ ਲਾਈਕ ਸਿੰਪਲ ਜੀ ਡੀਸੈਂਟ ਜੀ ਜੀਨਸ ਹੈਗੀ ਆ ਐਂਡ ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗੀ ਹੋਵੇ ਉਹ ਤੁਸੀਂ ਕਮੈਂਟ ਕਰ ਸਕਦੇ ਹੋ ਜਿਹੜੀ ਚੀਜ਼ ਨਹੀਂ ਵਧੀਆ ਲੱਗੀ ਹੋਵੇ ਤੁਸੀਂ ਕਮੈਂਟ ਕਰ ਦਿਓ ਉਮੀਦ ਕਰਦਾ ਵੀਡੀਓ ਤੁਹਾਨੂੰ ਘੈਂਟ ਲੱਗੀ ਹੋਏਗੀ ਕਾਫੀ ਟਾਈਮ ਤੋਂ ਇਨਫੋਰਮੇਟਿਵ ਵਲੋਗ ਹੀ ਚੱਲ ਰਹੀ ਸੀ ਕੋਈ ਲਾਈਫ ਸਟਾਈਲ ਵਾਲਾ ਆਇਆ ਨਹੀਂ ਸੀ ਮੈਂ ਸੋਚਿਆ ਚਲੋ ਲਾਈਫ ਸਟਾਈਲ ਵਾਲਾ ਬਣਾ ਦੇਣੇ ਹੁਣ ਅੱਗੇ ਸੇਲਸ ਵਗੈਰਾ ਜਦੋਂ ਲੱਗੇਗੀ ਉਦੋਂ ਵੀ ਆਪਾਂ ਅਲੱਗ ਅਲੱਗ ਵੀਡੀਓਜ਼ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਇਨਫੋਰਮੇਟਿਵ ਜਾਂ ਫਿਰ ਹੋਰ ਇੱਧਰ ਉੱਧਰ ਦੀਆਂ ਐਂਡ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਸਤਿ ਸ਼੍ਰੀ ਅਕਾਲ